ਜਦੋਂ ਬਸੰਤ ਰੁੱਤ ਆਉਂਦੀ ਹੈ ਤੇ ਜਿਹੜੀਆਂ ਸਿਆਲਾਂ 'ਚ ਆਪਾਂ ਪਿੰਨੀਆਂ ਪੰਜੀਰੀਆਂ ਖਾਧੀਆਂ ਹੁੰਦੀਆਂ ਉਹਦੇ ਨਾਲ ਜੋ ਕਫ ਜਮਾ ਹੋ ਜਾਂਦਾ ਬੋਡੀ ਵਿੱਚ ਉਹ ਧੁੱਪਾਂ ਲੱਗਣ ਨਾਲ ਉਹ ਮੈਲਟ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਕਫ ਸਾਡੇ ਸਰੀਰ 'ਚ ਫੈਲਦਾ ਹੈ, ਛਾਤੀ 'ਚ ਰੇਸ਼ਾ ਬਣਦਾ ਹੈ, ਸਾਈਨਸ 'ਚ ਸਾਨੂੰ ਜਦੋਂ ਆਉਂਦਾ ਹੈ ਤੇ ਜ਼ੁਕਾਮ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਵਾਲੀ ਰੁੱਤ ਦੇ ਵਿੱਚ ਸਵੇਰੇ ਉੱਠ ਕੇ ਤੁਸੀਂ ਕੋਸੇ ਪਾਣੀ 'ਚ ਸ਼ਹਿਦ ਜ਼ਰੂਰ ਮਿਲਾ ਕੇ ਪੀਓ, ਤੁਲਸੀ ਅਦਰਕ ਦੀ ਚਾਹ ਪੀਓ, ਜਾਂ ਤੁਸੀਂ ਸਾਡੀ ਇਹ ਵਾਲੀ ਕਫ ਐਂਡ ਕੋਲਡ ਟੀ ਵੀ ਟਰਾਈ ਕਰ ਸਕਦੇ ਹੋ। ਦਿਨ 'ਚ 2 ਵਾਰ ਇਹਨੂੰ ਜ਼ਰੂਰ ਪੀਣਾ ਹੈ, ਪਾਣੀ 'ਚ ਉਬਾਲ ਕੇ। ਵਿਸਾਖੀ ਤੱਕ ਇਹਨੂੰ ਜ਼ਰੂਰ ਪੀਓ, ਤੁਹਾਡਾ ਕਫ ਤੇ ਕੋਲਡ ਬੋਡੀ ਵਿੱਚੋਂ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ। ਇਹਨੂੰ ਤੁਸੀਂ ਸਾਡੀ ਵੈਬਸਾਈਟ ਤੋਂ ਆਨਲਾਈਨ ਆਰਡਰ ਕਰ ਸਕਦੇ ਹੋ ਜਾਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ।